ਹਾੜੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਡੇ ਜਿਹੜੇ ਫਾਇਰ ਸਟੇਸ਼ਨ ਬਰਨਾਲਾ ਕੋਲੇ ਤਿੰਨ ਵੱਡੇ ਫਾਇਰ ਟੈਂਡਰ ਨੇ ਜੀ, ਇੱਕ ਛੋਟੇ ਕਿਊ ਆਰ ਵੀ ਜੀਪ ਆ, ਤਿੰਨੇ ਜਿਹੜੇ ਵੱਡੇ ਫਾਇਰ ਟੈਂਡਰ ਨੇ ਇਹਨਾਂ ਨੂੰ ਅਸੀਂ ਸ਼ਹਿਰ ਤੋਂ ਬਾਹਰ ਸਟੇਸ਼ਨ ਕਰ ਰਹੇ ਹਾਂ ਜੀ। ਤਿੰਨੇ ਅਲੱਗ ਅਲੱਗ ਏਰੀਏ 'ਚ ਖੜ੍ਹੇ ਕਰਾਂਗੇ ਅਸੀਂ। ਇੱਕ ਤਾਂ ਜਿਵੇਂ ਹੰਡਾਇਆ ਚੌਂਕ ਜਿਹੜਾ ਕਿ ਹੰਡਾਇਆ ਏਰੀਆ ਆਪਾਂ ਏਰੀਆ ਧੌਲਾ ਏਰੀਆ ਕਵਰ ਕਰੂਗਾ ਜੀ। ਇੱਕ ਅਸੀਂ ਕਰਾਂਗੇ ਜੀ ਵੀ ਆਰ ਸੀ ਮੌਲ ਦੇ ਸਾਹਮਣੇ ਖੜ੍ਹਾ ਕਰਾਂਗੇ, ਉਹ ਸਾਰਾ ਬਾਜਾ ਖਾਨਾ ਰੋਡ ਭਦੌੜ ਏਰੀਆ ਸ਼ਹਿਣਾ ਏਰੀਆ ਇਹ ਕਵਰ ਕਰੂਗਾ ਜੀ। ਇੱਕ ਅਸੀਂ ਫਾਇਰ ਟੈਂਡਰ ਮਹਿਲ ਕਲਾਂ ਸਟੇਸ਼ਨ ਕਰਾਂਗੇ ਜੀ, ਜੋ ਮਹਿਲ ਕਲਾਂ ਦਾ ਏਰੀਆ ਕਰਮਗੜ੍ਹ ਜਿਹੜੇ ਵੀ ਉੱਧਰ ਸਾਰੇ ਪਿੰਡ ਨੇ ਉਹ ਕਵਰ ਕਰੂਗਾ ਜੀ ਉੱਥੋਂ। ਜੇ ਖੁਦਾ ਨਾ ਖਾਸਤਾ ਅੱਗ ਜ਼ਿਆਦਾ ਵੱਧਦੀ ਹੈ ਜੀ ਤਾਂ ਜਿਹੜੇ ਸਾਡੇ ਨੇੜਲੇ ਫਾਇਰ ਸਟੇਸ਼ਨ ਨੇ ਜਿਵੇਂ ਤਪਾ ਹੋ ਗਿਆ, ਸੰਗਰੂਰ ਹੋ ਗਿਆ, ਮਾਨਸਾ, ਅਸੀਂ ਇਹਨਾਂ ਤੋਂ ਹੈਲਪ ਲੈ ਸਕਦੇ ਹਾਂ ਜੀ। ਫਾਇਰ ਟੈਂਡਰ ਈਜ਼ੀਲੀ ਅਸੀਂ ਉੱਥੋਂ ਬੁਲਵਾ ਸਕਦੇ ਹਾਂ ਜੀ। ਅਤੇ ਸਾਡੇ ਵੱਲੋਂ ਸਾਡੇ ਕੋਲ ਇਸ ਟਾਈਮ ਜਿਹੜੇ ਤਿੰਨ ਫਾਇਰ ਟੈਂਡਰ ਸਾਡੇ ਕੋਲ ਵੱਡੇ ਹੈਗੇ, ਇੱਕ ਸਾਡੇ ਕੋਲ ਕਿਊ ਆਰ ਵੀ ਜੀਪ ਹੈਗੀ ਜੋ ਕਿ ਅਸੀਂ ਵੱਖੋ ਵੱਖਰੇ ਏਰੀਆ ਦੇ ਵਿੱਚ ਅਸੀਂ ਤਾਂ ਕਿ ਸ਼ਹਿਰ ਤੋਂ ਬਾਹਰ ਨਿਕਲਣ ਲੱਗੇ ਟਾਈਮ ਨਾ ਲੱਗੇ ਗੱਡੀ ਨੂੰ, ਇਸ ਕਰਕੇ ਅਸੀਂ ਵੱਖੋ ਵੱਖਰੀਆਂ ਸਮਾਂ ਥਾਵਾਂ ਦੇ ਉੱਤੇ ਜਿਵੇਂ ਸਪੋਜ ਕਰੋ ਹੰਡਿਆਇਆ ਚੌਂਕ ਦੇ ਵਿੱਚ ਖੜ੍ਹੀ ਕਰਾਂਗੇ, ਸਟੈਂਡਰਡ ਚੌਂਕ ਦੇ ਵਿੱਚ ਇੱਕ ਫਾਇਰ ਟੈਂਡਰ ਅਸੀਂ ਵੀ ਆਰ ਸੀ ਮੌਲ ਖੜ੍ਹਾ ਕਰਾਂਗੇ, ਇੱਕ ਅਸੀਂ ਸੰਘੇੜਾ ਰੋਡ ਦੀ ਮਹਿਲ ਕਲਾਂ ਦੇ ਨੇੜੇ ਇੱਕ ਸਟੋਪੇਜ ਬਣਾਉਣੇ ਹੁੰਦੇ ਹੈਗੇ ਤਾਂ ਜੋ ਉਸ ਏਰੀਏ ਦੇ ਵਿੱਚ ਸਾਨੂੰ ਪਹੁੰਚਣ 'ਚ ਕੋਈ ਪ੍ਰੋਬਲਮ ਨਾ ਹੋਵੇ। ਸ਼ਹਿਰ ਦੇ ਲਈ ਸਾਡੇ ਕੋਲ ਕਿਊ ਆਰ ਵੀ ਹੈ, ਫਾਇਰ ਬ੍ਰਿਗੇਡ ਨੂੰ ਲੈ ਕੇ ਸਾਡੇ ਡਿਪਾਰਟਮੈਂਟ ਦੀਆਂ ਹਦਾਇਤਾਂ ਨੇਗੀਆਂ ਕਿ ਇਹਨਾਂ ਨੂੰ 24 ਘੰਟੇ ਦੀਆਂ ਸਾਡੀਆਂ ਆਪਣੀਆਂ ਸਹੂਲਤ ਦੇਣੀ ਹੈਗੀ, ਬੀਮੇ ਦੀ ਸਹੂਲਤ ਹੈਗੀ। ਉਸ ਤੋਂ ਇਲਾਵਾ ਸਾਨੂੰ ਹੁਣ ਗੌਰਮੈਂਟ ਵੱਲੋਂ ਬੜੇ ਹੀ ਯਤਨ ਕੀਤੇ ਗਏ ਨੇਗੇ, ਇਹਨਾਂ ਨੂੰ ਫਾਇਰ ਸੂਟ ਲੈ ਕੇ ਦਿੱਤੇ ਗਏ ਨੇਗੇ, ਇਹਨਾਂ ਫਾਇਰ ਸੂਟਾਂ ਦੇ ਨਾਲ ਇਹਨਾਂ ਦੀ ਸਿਹਤ ਨੂੰ ਇਹਨਾਂ ਦੀ ਅੱਗ ਤੋਂ ਬਚਾਅ ਹੋ ਸਕਦਾ ਹੈ। ਉਸ ਤੋਂ ਇਲਾਵਾ ਇਹਨਾਂ ਕੋਲ ਬੀ ਸੈੱਟ ਨੇ, ਬਣਾਉਟੀ ਸਾਹ ਲੈਣ ਵਾਲੀ ਮਸ਼ੀਨਾਂ ਸਾਡੇ ਕੋਲ। ਉਸ ਤੋਂ ਇਲਾਵਾ ਆਪਣੀ ਖੁਦ ਦੀ ਸੁਰੱਖਿਆ ਕਰਨ ਲਈ, ਕਾਰਨ ਕੀ ਹੈ, ਫਾਇਰ ਫਾਈਟਿੰਗ ਉਦੋਂ ਹੁੰਦੀ ਹੈ ਜਦੋਂ ਅਸੀਂ ਖੁਦ ਸੁਰੱਖਿਅਤ ਹੋਵਾਂਗੇ, ਇਸ ਲਈ ਇਹਨਾਂ ਨੂੰ ਪੂਰਾ ਟ੍ਰੇਨਡ ਕੀਤਾ ਜਾਂਦਾ, ਸਮੇਂ ਸਮੇਂ 'ਤੇ ਇਹਨਾਂ ਦੀਆਂ ਕਲਾਸਾਂ ਲਾਈਆਂ ਜਾਂਦੀਆਂ ਨੇ। ਬਹੁਤ ਜਲਦ ਪੰਜਾਬ ਸਰਕਾਰ ਇੱਕ ਕਾਲਜ ਖੋਲ੍ਹਣ ਜਾ ਰਹੀ ਹੈ ਲਾਲੜੂ ਦੇ ਵਿੱਚ, ਉਹ ਕਾਲਜ ਦੇ ਵਿੱਚ ਟ੍ਰੇਨਿੰਗਾਂ ਹੋਣਗੀਆਂ। ਉਸ ਤੋਂ ਇਲਾਵਾ ਸਾਡੇ ਜਿਹੜੇ ਸੀਨੀਅਰ ਸਟਾਫ ਹੈ ਜਿਵੇਂ ਸਪੋਜ ਕਰੋ ਮੈਂ ਆ, ਮੇਰੇ ਤੋਂ ਸੀਨੀਅਰ ਨੇਗੇ ਜਾਂ ਮੇਰੇ ਜੂਨੀਅਰ ਨੇਗੇ, ਉਹ ਵੀ ਸਾਰੇ ਟ੍ਰੇਨਡ ਨੇਗੇ, ਕੋਰਸ ਪਾਸ ਨੇਗੇ, ਔਰ ਉਹਨਾਂ ਨੂੰ ਪਤਾ ਹੈ ਵੀ ਕਿਸ ਅੱਗ ਨੂੰ ਕਿਸ ਤਰੀਕੇ ਨਾਲ ਬੁਝਾਉਣਾ ਹੈ। ਆਪਣੇ ਜ਼ਿਲ੍ਹੇ ਦੇ ਵਿੱਚ ਸਰ ਇੱਕ ਸਟੇਸ਼ਨ ਹੋਰ ਖੁੱਲ੍ਹ ਗਿਆ, ਤਪਾ ਸਟੇਸ਼ਨ ਖੁੱਲ੍ਹ ਗਿਆ, 3 ਫਾਇਰ ਟੈਂਡਰ ਨੇ ਉਹਨਾਂ ਕੋਲ, ਉਹਨਾਂ ਤੋਂ ਆਪਣੀ ਮਦਦ ਆ ਸਕਦੀ ਹੈ। ਇਸ ਤੋਂ ਇਲਾਵਾ ਰਾਮਪੁਰਾ ਫੂਲ ਹੋ ਗਿਆ ਜੀ, ਸੰਗਰੂਰ ਹੋ ਗਿਆ, ਸੰਗਰੂਰ ਤੋਂ ਇਲਾਵਾ ਆਪਣੇ ਕੋਲ ਨੇੜੇ ਰਾਏਕੋਟ ਬਣਨ ਜਾ ਰਿਹਾ ਸਿਟੀ ਸਟੇਸ਼ਨ, ਠੀਕ ਹੈ। ਇਸ ਤਰ੍ਹਾਂ ਬਹੁਤ ਜਲਦੀ ਜਾਣੀ ਕਿ ਫਾਇਰ ਫਾਈਟਿੰਗ ਦਾ ਮਤਲਬ ਹੁੰਦਾ ਹੈ ਸਟੇਸ਼ਨ ਟੂ ਸਟੇਸ਼ਨ 5 ਕਿਲੋਮੀਟਰ ਦਾ ਫਾਸਲਾ। ਹਜੇ ਤੱਕ ਉਹ ਸਹੂਲਤ ਨਹੀਂ ਹੋਈ, ਪਰ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਜਿਸ ਹਿਸਾਬ ਨਾਲ ਸਾਡੇ ਉੱਚ ਅਧਿਕਾਰੀ ਚੰਡੀਗੜ੍ਹ ਸਦਰ ਆਫਿਸ ਦੇ ਅਧਿਕਾਰੀ ਕੰਮ ਕਰ ਰਹੇ ਹਨ, ਉਸ ਹਿਸਾਬ ਨਾਲ ਲੱਗਦਾ ਵੀ ਜੋ ਸਾਡਾ ਸੁਪਨਾ ਸਾਡੇ ਮੁਲਾਜ਼ਮਾਂ ਦਾ ਸੁਪਨਾ ਹੈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਉਹ ਸਾਰੀ ਸੁਪਨਾ ਜਲਦੀ ਪੂਰਾ ਕਰਾਂਗੇ। ਕਿਉਂਕਿ ਅੱਜ ਤੋਂ ਤਕਰੀਬਨ 10 ਸਾਲ ਪਹਿਲਾਂ ਜਾਂ 8 ਸਾਲ ਪਿੱਛੇ ਚਲੇ ਜਾਈਏ ਆਪਾਂ, ਜਾਂ 5 ਸਾਲ ਪਿੱਛੇ ਚਲੇ ਜਾਈਏ, ਉਸ ਟਾਈਮ 400 ਤੋਂ ਲੈ ਕੇ 450 500 ਤੱਕ ਫਾਇਰ ਕਾਲ ਇੱਕ ਜ਼ਿਲ੍ਹੇ ਦੇ ਆਪਣੇ ਬਰਨਾਲੇ ਡਿਸਟ੍ਰਿਕਟ ਦੀ ਸੀ। ਉਸ ਤੋਂ ਬਾਅਦ ਅਸੀਂ ਇੱਕ ਪ੍ਰੋਗਰਾਮ ਚਲਾਇਆ, ਇਸ ਪ੍ਰੋਗਰਾਮ ਦੇ ਵਿੱਚ ਛੋਟੀਆਂ ਬੱਚੇ ਨੇ ਜਿਹੜੇ 10ਵੀਂ ਕਲਾਸ ਵਾਲੇ ਬੱਚੇ, 8ਵੀਂ ਕਲਾਸ ਵਾਲੇ ਬੱਚੇ ਸੀ, ਉਹਨਾਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ। ਉਹਨਾਂ ਦੀ ਟ੍ਰੇਨਡ ਹੋਣ ਦੇ ਚੱਕਰ ਦੇ ਵਿੱਚ ਟ੍ਰੇਨਡ ਹੋ ਗਏ, ਉਹ ਟ੍ਰੇਨਡ ਹੋਣ ਤੋਂ ਬਾਅਦ ਉਹਨਾਂ ਨੇ ਆਪਣੇ ਬਚਾਅ ਕੀਤੇ। ਬਹੁਤ ਛੋਟੇ ਛੋਟੀਆਂ ਗੱਲਾਂ ਨੇ ਸਾਡੇ ਆਪਣੇ ਆਮ ਘਰਾਂ ਦੇ ਵਿੱਚ, ਆਪਾਂ ਹੁਣ ਵੀ ਲਾਈਏ ਆਪਣੇ ਖੇਤਾਂ ਦੇ ਵਿੱਚ ਕਣਕ ਪੱਕੀ ਹੋਈ ਹੈ, ਬਹੁਤ ਘੱਟ ਕਿਸਾਨ, ਬਹੁਤ ਜਾਗਰੂਕ ਵੀ ਦੇ, ਬਹੁਤ ਘੱਟ ਕਿਸਾਨਾਂ ਨੇ ਆਪਣੇ ਟਰਾਂਸਫਾਰਮ ਦਾ ਏਰੀਆ ਜਿਹੜਾ ਥੱਲਿਓ ਕਣਕ ਕੱਟੀ ਨਹੀਂ ਆ। ਕਈ ਵਾਰੀ ਕੋਈ ਸੁੱਚ ਲੱਗਦੀ ਹੈ ਜਾਂ ਮਗਰੋਂ ਲੈਟ ਆ ਗਈ, ਉਹਨੂੰ ਗੈੜਾ ਡਿੱਗਦਾ ਬਿਜਲੀ ਦਾ, ਉਹਦੇ ਨਾਲ ਆਪਣਾ ਨੁਕਸਾਨ ਹੁੰਦਾ। ਉਹ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਕਿਸਾਨ ਵੀਰਾਂ ਨੂੰ ਕਿ ਆਪਣੇ ਖੇਤਾਂ ਦੇ ਵਿੱਚ ਜੋ ਟਰਾਂਸਫਾਰਮ ਲੱਗੇ ਨੇ ਜਿੱਥੇ ਸਾਨੂੰ ਲੱਗਦਾ ਤਾਰਾਂ ਭਿੜ ਸਕਦੀਆਂ ਨੇ, ਉਹਦੇ ਸੰਬੰਧੀ ਬਿਜਲੀ ਵਿਭਾਗ ਨੂੰ ਜਾਣਕਾਰੀ ਕਰਾਓ ਅਤੇ ਉਹਨਾਂ ਥੱਲੇ ਦਾ ਏਰੀਆ ਕੱਟੋ, ਚਮੱਚੇ ਭਰ ਕੇ ਰੱਖੋ ਆਪਣੇ ਜੋ ਬੋਰਾਂ ਦੇ ਨੇ। ਇਸ ਤੋਂ ਇਲਾਵਾ ਜਿਹੜੇ ਤੁਹਾਡੇ ਕੋਲ ਸਪਰੇਅ ਵਾਲੀਆਂ ਟੈਂਕੀਆਂ ਨੇ ਉਹਨਾਂ ਦੀ ਪਾਣੀ ਭਰ ਕੇ ਰੱਖੋ ਤਾਂ ਜੋ ਲੋੜ ਪੈਣ 'ਤੇ ਆਪਾਂ ਵਰਤ ਸਕੀਏ।